अस्सलामुअलैकुम दोस्तों, क्या हाल है? ठीक हो? दुआए खैरियत से हो। तो साढ़े वेख पे यूट्यूब चैनल शफकत ब्लॉग, मैं थोड़ा अपना शफकत। जेड़े साढ़े दोस्त साढ़े चैनल पर नवे आए, भाई साढ़े चैनल सब्सक्राइब कर लो, लाइक कर लो, शेयर कर लो, बेल आइकन बटन प्रेस कर लो, ताकि हर आने वाली वीडियो साड़ी थोड़ी जल्द अज जल्द पहुँचे। जी सर जी, साड़ा दोस्तों आज जो टॉपिक है ना, अक्सर लोग मैं पूछते रहते हैं, कमेंट्स करते हैं, कॉल भी करते हैं, भोजन घमोरो जी बीमारी है ये कितों आई है, तो कदों शुरू हुई है पाकिस्तान के? आज का सारा टॉपिक है घमोरो। अक्सर भाई फार्म उत्ते काम करते हैं, फार्मर भी काम करते हैं, सारे घमोरो के मसले बहुत ज़्यादा आते हैं। इसका इलाज के वे जरूरियात के इनके करना चाहिए, किस तरह नहीं करना चाहिए, अक्सर लोगों ने इस चीज़ का इलम भी नहीं है। तो शुरू कर दें जा अपना टॉपिक शुरू। साढ़े जिन्हें भी अक्सर पोल्ट्री फार्म के 99% सुपरवाइजर हजरात, मालिक हजरात, इन्होंने इस चीज़ का इलम ही नहीं है। घमोरो होंगी शुरू कितों है, जो घमोरो का चक्कर के वे, घमोरो किस वजह तो बनती है नहीं इलम, या ये निशानी के वे, ये मोटी मोटी निशानी जान दें सिर्फ, बस ठीक है जी, के जी है जी। तकरीबन मैं काफ़ी सारे लोग मैंने घमोरो जिस टाइम आँधी ने चूजे न तो पूछते रहते हैं, भाई घमोरो आए साढ़े चूजे ने मसला आ रहा है, मसला तक उन्हें इलम नहीं होता घमोरो आ रही है, कि मसला हो रहा है या कोई चीज़ नहीं समझ आती काफ़ी सारे लोगों ने। इस वास्ते असी ना अच अपने दोस्तों को इस चीज़ शेयर कर दें, यार ये इलम होना चाहिए, जितना भी होवे थोड़ा इलम इलम फैलाना चाहिए, फैलाओ जितना भी तुम फैला सकते। अक्सर सुपरवाइजर मैं इस चीज़ का दावा करता, 99% सुपरवाइजर दोस्तों दसते भी नहीं इस चीज़ के बारे पर, के मसले मसायल आ रहे हैं। इन चीज़ों तू ना सबक सीखना चाहिए, या सारे चीज़ों दोस्तों ना दसना चाहिए, कुछ इलम फायदा हो, इलम हासिल करें। साढ़े भाई ने बस गुस्सा कर दें सारे भरा, मैं के आखा, चलो हर किसी का अपने दिन। तो घमोरो की निशानियां भाई शुरू होनी, दो तीन निशानियां मोटी मोटिया ये भी तुम दस देने, बाकी ना घमोरो आई कदम असल मकसद तो साढ़ा वो है। तो फार्म के शैड के जिस टाइम वड़ सो शैड के इंटर हो सो चक्कर लै सो, चक्कर लाने के दौरान चूजे विठा मिल सन, लेसदार विठ शुरू हो गए चूजे, लेसदार विठ जो चूजे शुरू हो तो समझो तुम घमोरो का अटैक आना शुरू होता पाया, जो उस पास साढ़ा चूजा जा रहा है। तो घमोरो बेहतर आवे नहीं किसी दुश्मन के शैड पर भी ना आए, साड़ी दुआ है किसी ने भी ना आए। तो इस वास्ते ना घमोरो के इलाज वास्ते तुम इस तरह किता करो, जना फ्लैशिंग ला ली करो हफ्ते बाद एक अद्धी फ्लैशिंग ला ली, गर्मियाँ पंजे दिन ला ली, सर्दियों हफ्ते बाद ला ली करो। तो खासकर घमोरो का अटैक जो गर्मियों के सीजन में बहुत ज़्यादा आता है, सर्दियों भी आता लेकिन गर्मियों बहुत ज़्यादा आता, जो मौसम टेंपरेचर अप हो थोड़े से जो ज़्यादा हो मसल मसाइल भी शुरू हो गए हैं, लेकिन गर्मियों के अटैक घमोरो के बहुत ज़्यादा आते हैं। घमोरो के अटैक जो होंगे शैड के बेताशा मोटैलिटी होंगी, बेताशा मोटैलिटी होंगी है, बस बस अल्लाह माफ़ करें, जिस स्पीड ना ले आती है ये उस स्पीड ना कवर भी आती है। तो सुनता सिर अभी शैड के इंटर हो सो, तुम शैड चक्कर लाओ, थोड़े शैड के लेसदार वेट सुन शुरू हो गए, नज़र आनी तो समझो थोड़े घमोरो वाले पास बढ़ जा रहा है। उस दूसरी निशानी तुम्हें यह दस दी, मोटी मोटी अक्सर लोग चेक कर दें जी, पट्टन के निशान हैं वो जी, खून के धब्बे जमे जी, उस वजूहत तो थोड़ा पता लग जाता है घमोरो की निशानी है। तीसरी निशानी जो बरसा चेक लाजमी किया करो यार, बरसा बरसे के निशान आने शुरू हो सकते रेड रेड थोड़े घमोरो की अलामात बरसे आ जाए। बाकी दो चार चीज़ा होर भी हैं, बाकी इंशाल्लाह थोड़ा वो भी वीडियो पावे जो घमोरो के निशाना जहर होने ता होंगे, लेकिन गुरदे भी उठते नाल घमोरो आए तो एंडी के भी उठते, लेकिन घमोरो आए तो ही उस हल्के हल्के उठने शुरू हो जाते हैं। इस चीज़ से गौर करो, तो असल सारा टॉपिक आई, असल सारा टॉपिक तो यह घमोरो आई कितों है, तो पाकिस्तान कदा आई है, असल चीज़ तो यही है ना साड़ा सवाल, तो जो एक बाइए का सवाल से मैं आके इंशाल्लाह जी वीडियो पावे टाइम मिला। तो आई साढ़ा चूजा माशाल्लाह जी पंजे दिन नाल नाल मैं चूजे ने विजिट किया करो, चीज़ा मैं तुम्हें कहना प्लेट फीड प्लेटा किस तरह पानी चाहिए, थोड़ी जी फीड पाओ प्लेटा के, हल्की जी फीड पाइए, पाइए सारा पा लो, पाओ फिर जनाब अद्धे घंटे घंटे बाद, फिर अद्धे घंटे बाद पा लो, फिर पा लो, ताकि प्लेटा भी थोड़ी साफ रहन, चूजा भी थोड़ा फीड खाँदा रहे फ्रैश रहे। मेरा चूजा तकिया ने तो खिड़कियों भी नाल तका रहे, लिपाई किस तरह आँगी, नाल खिड़कियाँ सील किस तरह करी दी, अक्सर लोग खिड़कियाँ भी सील नहीं करते, जिसे लीकेज आँदी रही, शायद टेंपरेचर के मसले बनते रहते हैं।
ਪਲੇਟਾਂ 'ਚ ਫੀਡ ਪਾ ਕੇ ਪਕਾਉਣ ਦਾ ਤੁਹਾਨੂੰ ਇਹ ਮਕਸਦ ਹੁੰਦਾ ਕਿ ਯਾਰ ਤੁਸੀਂ ਇਸ ਨਾਲ ਇਲਮ ਹਾਸਿਲ ਕਰੋ, ਤੁਹਾਨੂੰ ਪਤਾ ਹੋਣਾ ਚਾਹੀਦਾ ਫੀਡ ਕਿਸ ਹਿਸਾਬ ਨਾਲ ਪਾਣੀ ਹੈ। ਅਗਰ ਕਿਸੇ ਭਾਈ ਕੋਲ ਡੱਬਿਆਂ ਤੋਂ ਡੱਬਿਆਂ ਵਾਲੀ ਹੋਰ ਮੌਜ ਹੈ ਨਾ, ਡੱਬਿਆਂ ਦੇ ਵਿੱਚ ਕਚਰਾ ਵੀ ਨਹੀਂ ਜਾਂਦਾ, ਧੋ ਸ਼ੋ ਕੁਛ ਵੀ ਨਹੀਂ ਹੁੰਦਾ, ਫੀਡ ਵੀ ਜ਼ਾਇਆ ਨਹੀਂ ਹੁੰਦੀ ਡੱਬਿਆਂ ਦੇ ਵਿੱਚ। ਲੇਕਿਨ ਸਾਡੇ ਕੋਲ ਪੁਰਾਣਾ ਸ਼ੈੱਡ ਹੈ, ਬਹੁਤ 2013-14 ਦਾ ਸ਼ੈੱਡ ਬਣਿਆ ਹੋਇਆ, ਅਤੇ ਸਾਡੇ ਕੋਲ ਪਲੇਟਾਂ ਹੀ ਵਧੀਆ ਨੇ, ਸੋ ਯੂਜ਼ ਕਰਦੇ ਹਾਂ। ਅਤੇ ਪਲੇਟਾਂ 'ਤੇ ਥੋੜ੍ਹੀ ਜਿਹੀ ਫੀਡ ਪਾਓ, ਜਦੋਂ ਖਾ ਲਵੇ ਫੀਡ, ਇਸ ਤਰ੍ਹਾਂ ਫੀਡ ਖਾ ਲਵੇ ਫਿਰ ਜਿਵੇਂ ਅੱਧੇ ਘੰਟੇ 10-15-20 ਮਿੰਟ ਦਾ ਗੈਪ ਦੇ ਕੇ ਬਾਅਦ ਦੁਬਾਰਾ ਫੀਡ ਪਾ ਲਓ, ਕਿਉਂਕਿ ਤੁਹਾਡੇ ਜਾਨਦਾਰ ਨੂੰ ਫੀਡ ਫਰੈਸ਼ ਲੱਭਦੀ ਰਹੇ। ਯਾਦ ਰੱਖਿਆ ਕਰੋ, ਤੁਸੀਂ ਖਾਣਾ, ਇਨਸਾਨ ਖੁਦ ਖਾਣਾ ਖਾਂਦਾ, ਉਹ ਫਰੈਸ਼ ਖਾਣਾ ਖਾਂਦਾ, ਕੋਈ ਜਾਨਦਾਰ ਚੀਜ਼ ਨੂੰ ਖਾਣਾ ਪਾ ਲਓ, ਕਿਸੇ ਚੀਜ਼ ਨੂੰ ਗਾਂ ਮੱਝੀ ਨੂੰ ਪਾ ਲਓ, ਬੱਕਰੀਆਂ ਨੂੰ ਪਾ ਲਓ, ਖਾਣਾ ਜਦੋਂ ਤੁਸੀਂ ਫਰੈਸ਼ ਪਾਓਗੇ ਖੁਸ਼ ਹੋ ਕੇ ਖਾਣਗੀਆਂ ਦਸਤੀ। ਜੇ ਅਗਰ ਪਿਓਏਗਾ ਤੁਹਾਡੇ ਕੋਲ 12 ਘੰਟਿਆਂ ਦਾ, 10 ਘੰਟਿਆਂ ਦਾ, 14 ਘੰਟਿਆਂ ਦਾ ਪਿਓਏਗਾ, ਤੁਸੀਂ ਪਾਓਗੇ ਉਹ ਤੁਹਾਨੂੰ ਮੂੰਹ ਮੋੜ ਕੇ ਖਾਣਗੀਆਂ। ਕਿਉਂ, ਹਰ ਚੀਜ਼ ਨੂੰ ਫਰੈਸ਼ ਚੀਜ਼ ਪਸੰਦ ਹੈ ਯਾਰ, ਫਰੈਸ਼ ਬੱਕਰੀ ਹੈ ਤਾਂ ਬੱਕਰੀ ਨੂੰ ਡਾਲੀ ਪਾਓ, ਜਿਹਨਾਂ ਫਰੈਸ਼ ਪਾਓ ਤਾਂ ਖਾ ਲੈਗੇ, ਔਰ ਡਾਲੀ ਪਈ ਹੋਈ 2 ਦਿਹਾੜਿਆਂ ਦੀ ਬੱਕਰੀ ਪਾਓ ਤਾਂ ਉਹ ਵੀ 2-4 ਮੂੰਹ ਮਾਰ ਕੇ ਸਾਈਡ ਤੋਂ ਦੇ, ਜਿਹਨੂੰ ਮਜਬੂਰੀ 'ਚ ਹੈ ਤੂੰ ਖਾ ਸੀ, ਲੇਕਿਨ ਜ਼ਰੂਰਤ ਹੈ ਮਜਬੂਰੀ 'ਚੋਂ ਖਾ ਲੈ ਸੀ, ਲੇਕਿਨ ਐਵੇਂ ਨਹੀਂ ਖਾਏਗੀ। ਇਸ ਵਾਸਤੇ ਚੂਜ਼ ਨੂੰ ਫੀਡ ਫਰੈਸ਼ ਪਾਓ, ਛੋਟਾ ਚੂਜ਼ ਹੁੰਦਾ ਹੈ, ਉਹਨੂੰ ਫੀਡ ਫਰੈਸ਼ ਦਿੱਤੀ ਕਰੋ, ਜਿਤਨੀ ਫਰੈਸ਼ ਫੀਡ ਦੇਸੋ ਉਤਨਾ ਇਹਦਾ ਫਾਇਦਾ ਹੋ ਸੀ, ਜਲਦੀ ਫੀਡ ਚੱਕਸੀ, ਫੀਡ ਖਾਂਦਾ ਸੀ, ਨਾਲ ਨਾਲ ਵੇਟ ਵੀ ਕਰਦਾ ਸੀ, ਫੀਡ ਤੁਹਾਡੀ ਜ਼ਾਇਆ ਨਾ ਹੋ ਸੀ, ਜੋ ਪਲੇਟਾਂ ਦੇ ਵਿੱਚ ਵੇਟ ਵੀ ਨਾ ਕਰਤੀ। ਅਗਰ ਪਲੇਟਾਂ 'ਚ ਜ਼ਿਆਦਾ ਦੇਰ ਪੈ ਗਿਆ ਸੀ, ਫੀਡ ਇੱਕ ਵਾਰ ਮੁੰਡੇ ਪਾ ਲੈਂਦੇ ਨੇ, 2-3 ਬੋਰੀਆਂ ਕੱਠੀਆਂ ਪਾ ਲੈਂਦੇ, ਠੀਕ ਹੈ ਜੀ, ਪਾ ਲਾ ਆਪਾਂ ਖਾਂਦੇ ਰਹੇ, ਫੀਡ ਜ਼ਾਇਆ ਵੀ ਕਰ ਸੀ, ਉਹਦੇ ਵਿੱਚ ਵੇਟ ਕਰ ਸੀ, ਟੈਕਸਨ ਸੀ, ਟਰੈਕਟਰਸ ਸੀ। ਇਸ ਚੀਜ਼ 'ਤੇ ਮੈਂ ਬਹੁਤ ਜ਼ਿਆਦਾ ਜ਼ੋਰ ਦਿੰਦਾ ਅਕਸਰ ਬਾਈਆਂ ਦੱਸਦਾ ਰਹਿੰਦਾ, ਮੇਰਾ ਇਹ ਦਾਅਵਾ ਯਕੀਨ ਕਰ ਲਓ 99% ਲੇਬਰ ਜਿੱਥੇ ਟਾਕਸਨ ਟਰੈਟਰਸ ਦੇ ਮਸਲੇ ਮਸਾਇਲ ਹੁੰਦੇ ਨੇ, ਉੱਥੇ ਸਭ ਤੋਂ ਜ਼ਿਆਦਾ ਚੀਜ਼ ਯੂਜ਼ ਹੀ ਹੁੰਦੀ ਹੈ, ਫੀਡ ਇਕੱਠੀ ਪਾਈ ਜਾਂਦੀ, ਉਹਦੇ ਵਿੱਚ ਬੈਠਾ ਕਰਦਾ, ਉਹ ਖਾਂਦਾ, ਟਾਕਸਨ ਬਣਦਾ, ਇੰਟਰੈਟਰਸ ਬਣਦਾ, ਹੋਰ ਵਜੂਹਾਤ ਕਾਫੀ ਸਾਰੀ ਪੈਦਾ ਹੋ ਜਾਣੀਆਂ ਨੇ, ਠੀਕ ਹੈ। ਇਸ ਵਾਸਤੇ ਫੀਡ ਨੂੰ ਯਾਰ ਫਰੈਸ਼ ਪਾਇਆ ਕਰੋ, ਫੀਡ ਜਿੱਥੇ ਕਿਤਨੀ ਫਰੈਸ਼ ਫੀਡ ਪੈਸੋ ਤੁਹਾਡਾ ਫਾਇਦਾ, ਔਰ ਤੁਸੀਂ ਨਾਲ ਨਾਲ ਟੋਰਿਆ ਕਰੋ, ਜਿਸ ਤਰ੍ਹਾਂ ਮੈਂ ਟੋਰ ਕੇ ਤੁਹਾਨੂੰ ਚੈੱਕ ਕਰਦਾ, ਵਿਜ਼ਿਟ ਕੀਤਾ ਕਰੋ, ਮਿੱਠਾ ਚੈੱਕ ਕੀਤੀਆਂ, ਹਰ ਕਿਸਮ ਦੀ ਚੀਜ਼ ਦੇ ਵਿੱਚ ਤੁਸੀਂ ਚੈੱਕ ਕੀਤਾ ਰਿਹਾ ਕਰੋ, ਤਾਂ ਕਿ ਤੁਹਾਨੂੰ ਇਲਮ ਰਹੇ ਵੀ ਸਾਡਾ ਬੜ ਕਿਸ ਤਰ੍ਹਾਂ, ਲੂਜ਼ ਲੰਗੜੇ ਇਹ ਹਰ ਰੋਜ਼ ਡੇਲੀ ਦਾ ਚੱਕਰ ਲਵਾਓ, ਡੇਲੀ ਲੇਬਰ ਕੋਲ ਕਢਵਾਓ ਭਾਰ, ਤੁਹਾਨੂੰ ਇਲਮ ਹੋਵੇ ਸਾਡਾ ਚੂਜ਼ਾ ਕਿਸ ਤਰ੍ਹਾਂ ਜਾ ਰਿਹਾ। ਯਾਰ ਇੱਕ ਦੋਸਤ ਦਾ ਹੋਰ ਵੀ ਸਵਾਲ ਸੀ, ਉਹਦੀ ਵੀਡੀਓ ਬਣਾਉਣੀ ਹੈ, ਇਨਸ਼ਾਅੱਲਾ ਯਾਰ ਟਾਈਮ ਨਹੀਂ ਲੱਗਦਾ ਪਿਆ, ਉਹਦੀ ਵੀਡੀਓ ਇਹੀ ਸੀ ਵਿਚਾਰਾ ਜਿਹੜਾ ਚੂਜ਼ਾ ਅਸੀਂ ਸ਼ੈਡ 'ਚ ਕੱਢਦੇ ਹਾਂ, ਬੇਹੋਸ਼ ਹੁੰਦਾ, ਜਦੋਂ ਬਾਹਰ ਚੂਜ਼ੇ ਨੂੰ ਅਸੀਂ ਕੱਢਦੇ ਠੀਕ ਹੋ ਜਾਂਦਾ, ਫਿੱਟ ਹੋ ਜਾਂਦਾ, ਅਤੇ ਇਨਸ਼ਾਅੱਲਾ ਉਹਦੀ ਵੀਡੀਓ ਪਾਵਾਂਗੇ ਯਾਰ। ਗਮੋਰੋ ਦੀ ਅਸਲ ਗੱਲ ਹੋ ਰਹੀ ਸੀ ਵੀ ਗਮੋਰੋ ਕਿੱਥੋਂ ਆਈ, ਗਮੋਰੋ ਜ਼ਿਆਦਾ ਫੀਡ ਦੇਣ ਦੀ ਵਜ੍ਹਾ ਤੋਂ ਹੀ ਹੋ ਜਾਂਦੀ ਨੇ, ਜ਼ਿਆਦਾ ਜਦੋਂ ਬਰਾਡ ਨੂੰ ਤੁਸੀਂ ਫੀਡ ਦਿੱਤੀ ਰਹੇ ਸੋ ਗਰਮੀਆਂ ਦੇ ਵਿੱਚ, ਉਹਦੀ ਵਜ੍ਹਾ ਤੋਂ ਗਮੋਰੋ ਦਾ ਅਟੈਕ ਜ਼ਿਆਦਾ ਹੁੰਦਾ ਨੇ। ਅਤੇ ਗਰਮੀਆਂ ਦੇ ਫੀਡ ਭਾਅ ਜੀ ਮੇਰੇ ਹੀ ਰਿਕੁਆਇਰਮੈਂਟ ਇਹ ਹੀ ਵੀ ਫੀਡ ਤੁਸੀਂ 4 ਨਾਲ ਦਿਓ, ਇਸ ਮੌਸਮ ਦੇ ਵਿੱਚ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ 4 ਨਾਲ ਫੀਡ ਦਿਓ। ਅਗਰ ਤੁਸੀਂ 4 ਨਾਲ ਫੀਡ ਫਿਰ ਵੀ ਜਾਨਵਰ ਤੁਹਾਡਾ ਮੰਗਦਾ, ਫਿਰ 4.20 ਕਰ ਲਓ, 4.5 ਨਾ ਕਰੋ, ਮੇਰੇ ਖਿਆਲ ਹੈ ਨਾ ਕਰੋ, ਕਿਉਂਕਿ ਅੱਗੇ ਜਾ ਕੇ ਤੁਹਾਡਾ ਚੂਜ਼ਾ ਫੀਡ ਛੱਡ ਦਿੰਦਾ, 99% ਅਗਰ 25 ਦਿਨ ਤੋਂ ਬਾਅਦ ਚੂਜ਼ਾ ਤੁਹਾਡਾ ਫੀਡ ਛੋੜ ਦਿੰਦੀ ਖਾਣੀ ਗਰਮੀ ਦੀ ਵਜ੍ਹਾ, 2 ਦਿਨ ਉੱਤੇ ਫਲਾਕ ਲੈ ਜਾਓ, 3 ਦਿਨ ਉਹ ਬਿਹਤਰ ਨੇ। ਅਤੇ ਚੱਲਦੇ ਹਾਂ ਉਸ ਆਪਣੇ ਟਾਪਿਕ ਦੀ ਤਰਫ, ਸਾਡਾ ਟਾਪਿਕ ਇਹ ਸੀ ਵੀ ਗਮੋਰੋ ਆਈ ਕਿੱਥੋਂ, ਕਦੋਂ ਆਈਏ ਅਤੇ ਕਿੱਥੋਂ ਸ਼ੁਰੂ ਹੋਈਏ। ਭਾਈ ਜੀ ਜਿਹੜੀ ਗਮੋਰੋ ਹੈ ਨਾ, ਗਮੋਰੋ ਇਹ ਅਮੈਰੀਕਾ ਦੇ ਵਿੱਚ ਦਰਿਆਫਤ ਹੋਈ ਹੈ, ਗਮੋਰੋ ਨਾਂ ਦਾ ਮੁਕਾਮ ਹੈ, ਉਸਦੇ ਉੱਤੇ ਦਰਿਆਫਤ ਹੋਈ ਹੈ, ਅਤੇ ਡਾਇਰੀਆ ਗਮੋਰੋ ਨਾਮੀ ਗਾਓਂ ਹੈ, ਗਾਓਂ ਅਤੇ ਡਾਇਰੀਆ ਦੇ ਵਿੱਚ ਪਿੰਡ ਡਾਇਰੀਆ ਸ਼ਹਿਰ ਹੈ ਗਮੋਰੋ, ਡਾਇਰੀਆ ਜਿਹੜਾ ਨਾ ਇਹਦਾ ਸ਼ਾਇਰ ਹੈ ਅਮੈਰੀਕਾ ਦਾ, ਅਤੇ ਉੱਥੋਂ ਸ਼ੁਰੂ ਹੋਈ ਹੈ। ਸੋਰੀ ਉਹ ਤੁਹਾਨੂੰ ਮੈਂ ਸ਼ਹਿਰ ਦੱਸ ਗਿਆ ਅਮੈਰੀਕਾ ਦਾ, ਉਹ ਅਮੈਰੀਕਾ ਦੀ ਰਿਆਸਤ ਹੈ, ਡਾਲੇਰੀਆ ਅਮਰੀਕਾ ਦੀ ਰਿਆਸਤ ਹੈ, ਇਹ ਗਮੋਰੋ ਨਾਮੀ ਮਕਾਮ ਹੈ, ਉਹ ਇੱਥੋਂ ਸ਼ੁਰੂ ਹੋਈ 1962 'ਚ ਅਮੈਰੀਕਾ 'ਚ ਦਰਿਆਫਤ ਹੋਈ ਹੈ, ਅਮੈਰੀਕਾ ਦਰਿਆਫਤ ਹੋਈ ਹੈ, ਉਸ ਤੋਂ ਬਾਅਦ ਜਨਾਬ ਇਹ ਮੁਖਤਲਿਫ ਮਮਾਲਿਕ ਦੇ ਵਿੱਚ ਐਸ ਫੈਲਦੀ ਗਈ ਹੈ। ਇਹ ਯਾਦ ਰੱਖਿਆ ਕਰੋ, ਬਿਮਾਰੀ ਜਿਹੜੀ ਵੀ ਆਉਂਦੀ ਹੈ, ਕੋਈ ਵੀ ਕਿਸੇ ਇੱਕ ਮੁਲਕ 'ਚ ਪੈਦਾ ਹੋਵੇ, ਜਿਸ ਤਰ੍ਹਾਂ ਪਿੱਛੇ ਪੈਦਾ ਹੋਇਆ ਦੂਸਰਾ ਯਾਰ ਮਿਰਜ਼ੇ ਅਤੇ ਨਾਮ ਬਣ ਗਿਆ ਇਹਦਾ ਕਰੋਨਾ, ਐਸ ਫੈਲਿਆ ਪੂਰੀ ਦੁਨੀਆ 'ਚ ਫੈਲ ਗਿਆ, ਇਸ ਤਰ੍ਹਾਂ ਬਿਮਾਰੀਆਂ ਵੀ ਐਸ ਫੈਲਦੀਆਂ ਨੇ। ਇਹ 1962 ਦੇ ਵਿੱਚ ਵਜੂਦ 'ਚ ਆਈ ਹੈ, ਗਮੋਰੋ ਨਾਮੀ ਮਕਾਮ ਡਾਲੇਰੀਆ ਰਿਆਸਤ ਅਮੈਰੀਕਾ ਦੀ, ਔਰ ਪਾਕਿਸਤਾਨ ਦੇ ਵਿੱਚ ਇਹ ਵਜੂਦ ਵਿੱਚ ਆਈ ਹੈ 1982 ਦੇ ਵਿੱਚ, 1982 'ਚ ਪਾਕਿਸਤਾਨ ਕਰਾਚੀ ਦੇ ਮਕਾਮ 'ਤੇ ਪਾਈ ਗਈ ਹੈ, ਅਤੇ ਗਮੋਰੋ ਦੀ ਦਾ ਇੱਥੋਂ ਹੋਈ ਹੈ, ਔਰ ਗਮੋਰੋ 'ਤੇ ਬਹੁਤ ਜ਼ਿਆਦਾ ਤਹਿਕੀਕਾਤ ਨੇ, ਅਤੇ ਯੂਨੀਵਰਸਿਟੀਆਂ ਬਹੁਤ ਜ਼ਿਆਦਾ ਰਿਸਰਚ ਕੀਤੀ ਹੈ, ਔਰ ਹਾਲੇ ਵੀ ਰਿਸਰਚ ਹੋ ਰਹੀ ਹੈ।
ਇਹ ਕਾਫੀ ਸਾਰੇ ਵਜੂਹਾਤ ਹੁੰਦੀਆਂ ਜਿਸ ਵਿੱਚ ਫੈਲਦੀ ਹੈ, ਕੋਈ ਕੋਈ ਸ਼ਾਇਦ ਕੋਈ ਜਰਸੀਮ ਫੈਲਦੇ ਨੇ, ਕੱਪੜੇ ਦੇ ਜ਼ਰੀਏ ਆ ਸਕਦੇ ਨੇ, ਮੁਖਤਲਿਫ ਵਜੂਹਾਤ ਵਿੱਚ ਤੁਸੀਂ ਫੈਲਦੀ ਹੈ। ਲੇਕਿਨ ਕੋਸ਼ਿਸ਼ ਕੀਤੀ ਕਰੋ ਸ਼ੈਡ ਦੀ ਬਾਇਓ ਸਕਿਉਰਟੀ ਲਾਜ਼ਮੀ ਰੱਖੀ ਕਰੋ ਯਾਰ। ਯਾਰ ਬਾਇਓ ਸਕਿਉਰਟੀ ਦਾ ਇੱਕ ਦੋਸਤ ਕਹਿੰਦਾ ਉਹਦੇ ਉੱਤੇ ਵੀਡੀਓ ਪਾਓ ਯਾਰ, ਇਨਸ਼ਾਅੱਲਾ ਉਹ ਵੀ ਪਾਵਾਂਗੇ, ਨਾਲ ਨਾਲ ਪਾਈਆਂ, ਸਾਰਿਆਂ ਦੇ ਸਵਾਲ ਆਉਂਦੇ ਨੇ, ਜਵਾਬ ਦਿੰਦੇ ਹਾਂ ਇਨਸ਼ਾਅੱਲਾ, ਅਤੇ ਇਨਸ਼ਾਅੱਲਾ ਵੀਡੀਓ ਵੀ ਪਾਵਾਂਗੇ ਬਾਇਓ ਸਕਿਉਰਟੀ ਦੇ ਬਾਰੇ, ਇਨਸ਼ਾਅੱਲਾ ਮੁਕੰਮਲ ਤੌਰ 'ਤੇ ਗਾਈਡਲਾਈਨ ਕਰਾਂਗੇ ਬਾਇਓ ਸਕਿਉਰਟੀ ਦੇ ਬਾਰੇ ਵੀ। ਅਗਰ ਬਾਈ ਜੀ ਸਾਡੀ ਵੀਡੀਓ ਤੁਹਾਨੂੰ ਅੱਛੀ ਲੱਗਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟਸ ਕਰੋ, ਅਤੇ ਦੋਸਤਾਂ ਨੂੰ ਅਗਾਹ ਕਰੋ ਇਸ ਚੀਜ਼ ਤੋਂ, ਚੀਜ਼ ਫਾਇਦਾ ਉਠਾ ਸਕਣ ਜਿਹੜੇ ਵੀ ਤੁਹਾਡੇ ਦੋਸਤ ਨੇ ਪੋਲਟਰੀ ਵਿੱਚ ਕੰਮ ਕਰਨਾ ਚਾਹੁੰਦੇ ਨੇ। ਇੱਕ ਬਾਈ ਹੋਰ ਦਾ ਵੀ ਸਵਾਲ ਆਇਆ, ਯਾਰ ਬਾਈ ਸਾਨੂੰ ਪੋਲਟਰੀ ਦਾ ਬਿਜ਼ਨਸ ਸ਼ੁਰੂ ਕਰਨਾ, ਸਾਨੂੰ ਦੱਸੋ ਇਹਦੇ ਬਾਰੇ ਮਾਲੂਮਾਤ ਦਿਓ। ਉਹ ਮੁਕੰਮਲ ਪੋਲਟਰੀ ਦੀ ਵੀਡੀਓ ਯਾਰ ਅਸਲ ਲੰਬੀ ਹੋਵੇ ਦੀ, ਲੋਕ ਫਿਰ ਗਿਲਾ ਕਰਦੇ ਨੇ, ਇਸ ਵਾਸਤੇ ਮਦਦ ਕਰਾਂਗੇ ਜਨਾਬ, ਵੀਡੀਓ ਛੋਟੀ ਹੈ। ਅਤੇ ਅੱਲਾ ਹਾਫਿਜ਼, ਮਿਲਦਾ ਕਿਸੇ ਹੋਰ ਵੀਡੀਓ।